ਵੇਖੋ ਹਾਂ ਭਾਬੀ ਜੀ ਇੱਥੇ ਤੁਸੀਂ ਸਮਾਈਲ ਕਰਦੇ ਕਿਤੇ ਕਿੰਨੇ ਸੋਹਣੇ ਲੱਗਣ ਡਏ ਜੀ ਹਾਈ ਸੱਚੀ ਦੀਦੀ ਬਹੁਤ ਸੋਹਣੇ ਭਾਬੀ ਜੀ ਤੁਹਾਡਾ ਤੇ ਲਹਿੰਗਾ ਹੀ ਬਹੁਤ ਸੋਹਣਾ ਹਿੰਦੇ ਕਿਤੇ ਤੇ ਹੋਰ ਕੀ ਦੀਦੀ ਰੈਂਟੀ ਬੜਾ ਹੀ ਲਹਿੰਗੇ ਦਾ ਤੇ ਕਿੰਨਾ ਹੀ 25-30 ਹਜ਼ਾਰ ਤੇ ਸੀਗਾ ਮੇਰੇ ਖਿਆਲ ਨਾਲ ਆਹੋ ਭਾਬੀ ਜੀ ਫਿਰ ਤੇ ਤੁਸੀਂ ਬੜਾ ਮਹਿੰਗਾ ਲਹਿੰਗਾ ਪਾਇਆ ਹੈ ਹੋਰ ਕੀ ਦੀਦੀ ਇਹਦੇ ਤੋਂ ਵੀ ਜ਼ਿਆਦਾ ਜ਼ਿਆਦਾ ਹੁੰਦੇ ਆ ਤੇ ਤੁਸੀਂ ਆਪਣਾ ਹੀ ਫਿਰ ਤੁਸੀਂ ਆਪਣੇ ਖਰੀਦ ਲੈਂਦੇ ਹੋ ਸਗੋਂ ਆਪਣਾ ਕੀ ਕਰਨਾ ਹੀਗਾ ਇਹ ਕਿਹੜਾ ਮੁੜ ਕੇ ਪਾਉਣਾ ਹੁੰਦਾ ਆ ਹਾਏ ਤੇ ਪਰ ਇੰਨੇ ਪੈਸੇ ਉਹਨਾਂ ਨੂੰ ਵੀ ਦੇ ਛੜੇ ਤੁਸੀਂ ਜਾਣ ਕੇ ਹੀ ਚਲ ਕੋਈ ਨਹੀਂ ਵਿਆਹ ਵੀ ਤੇ ਇੱਕੋ ਵਾਰੀ ਹੋਣਾ ਆ ਓਏ ਵੀ ਗੱਲ ਜੀ ਆ ਜਦੋਂ ਭਾਬੀ ਜੀ ਅਗਲੇ ਦਿਨ ਗੁਰਦੁਆਰੇ ਗਏ ਸੀ ਉਦੋਂ ਵੀ ਕਿਤੇ ਤੁਹਾਡਾ ਸੂਟ ਉਹ ਵੀ ਬਾ ਕਮਾਲ ਹੀ ਕਿਤੇ ਉਦੋਂ ਵੀ ਬਹੁਤ ਸੋਹਣਾ ਹੀ ਸੂਟ ਤੁਹਾਡਾ ਤੁਸੀਂ ਵੀ ਸੋਹਣੇ ਲੱਗਣ ਨਹੀਂ ਉਦਾਂ ਤੇ ਆ ਵੇਖੋ ਹਾਂ ਜਿਹੜੀਆਂ ਤੁਹਾਡੀਆਂ ਫੋਟੋਆਂ ਮੈਂ ਖਿੱਚ ਕੇ ਦਿੱਤੀਆਂ ਸੀ ਬਾਅਦ ਚ ਇੱਥੇ ਕਿੰਨੇ ਪੋਜ ਮਾਰ ਮਾਰ ਖਿੱਚੀਆਂ ਸੀ ਸਾਰੀਆਂ ਮੈਂ ਸਟੇਟਸ ਲਾਈਆਂ ਸੀ ਤੁਹਾਡੀਆਂ ਫੋਟੋਆਂ ਸੱਚ ਮੈਨੂੰ ਸਟੇਟਸ ਤੋਂ ਚੇਤਾ ਆਇਆ ਤੇ ਕਿਉਂ ਨਾ ਭਾਬੀ ਜੀ ਆਪਾਂ ਮੇਰੇ ਇੱਥੇ ਫੋਨ ਤੇ ਫੋਟੋ ਖਿੱਚ ਕੇ ਤੇ ਆਪਾਂ ਵੀ ਸਟੇਟਸ ਲਾਈਏ ਹਾਂ ਮੈਂ ਨੰਨੀ ਜਾਂ ਇੰਸਟਾਗ੍ਰam ਤੇ ਨਾ ਰੀਲ ਬਣਾਉਂਦੀ ਆ ਖਿੱਚੋ ਖਿੱਚੋ ਮੈਂ ਵੀ ਫੋਟੋ ਖਿੱਚ ਦੋ ਤੇ ਉਹ ਪਾਉਣੀ ਸਟੇਟਸ ਮੈਂ ਵੀ ਪਾਉਣੀ ਆ ਹਾਂ ਜੀ ਮੇਰੀ ਸਹੇਲੀਆਂ ਦੇਖਦੀਆਂ ਉਹਨੇ ਕਹਿੰਦਾ ਦੇਤਾ ਨਾ ਨੰਨਾ ਕਿੰਨੀਆਂ ਪਿਆਰ ਕਰਦੀਆਂ ਭਾਬੀ ਜੀ ਤੁਹਾਡੀ ਫੋਟੋ ਕਿੰਨੀ ਸੋਹਣੀ ਆਉਣ ਦੀ ਮੇਰੀ ਨਹੀਂ ਜੀ ਲੱਗੀ ਸੋਹਣੀ ਆਉਣ ਦੀ ਨਹੀਂ ਨਹੀਂ ਦੀਦੀ ਇਦਾਂ ਕਾ ਤੋਂ ਕਹਿੰਦੇ ਕਿੰਨੀ ਸੋਹਣੀ ਤੇ ਆ ਕਿੰਨੇ ਸੋਹਣੇ ਲੱਗਣੇ ਆ ਇਦਾਂ ਕਰਦੀ ਮੈਂ ਇੰਸਟਾਗ੍ਰam ਤੇ ਰੀਲ ਪਾਉਣੀ ਆ ਪਾ ਦੋ ਮਨਪ੍ਰੀਤ ਤੇ ਦੀਦੀ ਵੀ ਹੁੰਦੇ ਤੇ ਕਿੰਨਾ ਵਧੀਆ ਲੱਗਣਾ ਸੀ ਹਾਂ ਇਹ ਤੇ ਹੈ ਫਿਰ ਉਹਨਾਂ ਨੇ ਵੀ ਸਗੋਂ ਨਾਲ ਫੋਟੋ ਖਿੱਚਣੀ ਹੈ ਕਿਹੜੇ ਗਾਣੇ ਤੇ ਲਾਵਾਂ ਮੈਂ ਰੀਲ ਬਣਾਈ ਨਹੀਂ ਬਥੇਰੇ ਇੱਥੇ ਆ ਦੇਖ ਲਓ ਮੈਂ ਤੇ ਨਾ ਦੀਦੀ ਉਦਾਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ ਹਾਂਜੀ ਮੇਰੀ ਉਦਾਂ ਕੋਈ ਭੈਣ ਹੈ ਨਹੀਂ ਤੇ ਮੈਂ ਨਾ ਸ਼ੁਰੂ ਤੋਂ ਮੰਮੀ ਨੂੰ ਇਹੀ ਕਹਿੰਦੀ ਹੁੰਦੀ ਸੀ ਮੈਂ ਕਿਹਾ ਮੇਰੀ ਨਾ ਮਤਲਬ ਕੋਈ ਭੈਣ ਹੋਣੀ ਚਾਹੀਦੀ ਸੀ ਤੇ ਦੇਖ ਲਓ ਵੀ ਰੱਬ ਨੇ ਵਿਆਹ ਹੋਇਆ ਤੇ ਦੇਖ ਲਓ ਇੱਕ ਨਹੀਂ ਸੁੱਖ ਨਾਲ ਦੋ ਦੋ ਭੈਣਾਂ ਮਿਲ ਗਈਆਂ ਮੈਨੂੰ ਤੇ ਹੋਰ ਸਾਡਾ ਤੇ ਪਿਆਰ ਆ ਭੈਣਾਂ ਦਾ ਵੀ ਬੜਾ ਪਿਆਰ ਆ ਤੇ ਗਾੜੀ ਭਾਬੀ ਜੀ ਸਾਡਾ ਤੁਹਾਡੇ ਨਾਲ ਵੀ ਬੜਾ ਪਿਆਰ ਆ ਤੇ ਹੋਰ ਦੀਦੀ ਮੈਨੂੰ ਤੇ ਇੰਨਾ ਵਧੀਆ ਲੱਗਦਾ ਨਾ ਦੇਖ ਲਓ ਮਹੀਨਾ ਹੋ ਗਿਆ ਵਿਆਹ ਕੇ ਆਈ ਨੂੰ ਤੇ ਮੈਨੂੰ ਬਿਲਕੁਲ ਹੀ ਫੀਲ ਨਹੀਂ ਹੁੰਦਾ ਕਿ ਮੈਂ ਕਿਸੇ ਉਪਰੇ ਥਾਂ ਆਈ ਆ ਆਪਾਂ ਤੁਹਾਨੂੰ ਫੀਲ ਹੋਣ ਵੀ ਨਹੀਂ ਦੇਣਾ ਬਸ ਮੈਂ ਤੇ ਕਹਿੰਦੀ ਇੱਦਾਂ ਹੀ ਸਾਡਾ ਪਿਆਰ ਬਣਿਆ ਰਵੇ ਦੀਦੀ ਨੂੰ ਵੀ ਮੈਂ ਫੋਨ ਲਾਉਣੀ ਆ ਹੁਣ ਤੇ ਦੀਦੀ ਵੀ ਹੁੰਦੇ ਤੇ ਕਿੰਨਾ ਵਧੀਆ ਲੱਗਣਾ ਸੀ ਹਾਂ ਫੋਨ ਕਰੋ ਮੈਨੂੰ ਤੇ ਗਾਣਾ ਹੀ ਨਹੀਂ ਲੱਭਣ ਡਿਆ ਸ਼ੁਕਰ ਮਾਲਕਾ ਤੇਰੀ ਘੜੀ ਨੂੰ ਕਿਤੇ ਕਿੰਨਾ ਸੱਜਣ ਡਈਆਂ ਮੇਰੀਆਂ ਧੀਆਂ ਨਨਾਣ ਭਰਜਾਈ ਦਾ ਇੰਨਾ ਪਿਆਰ ਵਾ ਹੇ ਮਹਾਰਾਜ ਸੱਚੇ ਪਾਤਸ਼ਾਹ ਮੈਂ ਤੇਰੇ ਕੋਲ ਥੋੜ੍ਹਾ ਹੀ ਮੰਗਿਆ ਸੀ ਤੂੰ ਤਾਂ ਕਿਤੇ ਛੱਪੜ ਪਾੜ ਕੇ ਦੇ ਦਿੱਤਾ ਮੈਨੂੰ ਹੇ ਮਾਲਕਾ ਹੁਣ ਇਹ ਆ ਕਿ ਸੁੱਖ ਹੰਢਾਉਣਾ ਸਾਡੇ ਕਰਮਾਂ 'ਚ ਧੀਆਂ ਪੁੱਤਾਂ ਨੂੰ ਕਰੀ ਸੁੱਖ ਦਾ ਵੀ ਲਾਗੇ ਚਲੋ ਕੂਣ ਸਹਿਣ ਦਾ ਥਾਂ ਹੋ ਗਿਆ ਮਨਪ੍ਰੀਤ ਵਿਚਾਰੀ ਮੇਰੀ ਧੀ ਉੱਥੇ ਬੈਠੀ ਆ ਇਹਨਾਂ ਨੂੰ ਕਹਿੰਦੀ ਆ ਨਾ ਵੀ ਫੋਨ ਲਾਓ ਉਹ ਵੀ ਆਵੇ ਵੇਖਾਂ ਕੀ ਗੱਲਾਂ ਕਰਨ ਡਈਆਂ ਵਾ ਮੰਮੀ ਤੁਸੀਂ ਸਾਨੂੰ ਵੇਖਣ ਡਏ ਸੀ ਕਿਤੇ ਨਜ਼ਰ ਨਾ ਲਾ ਦਿਓ ਸਾਨੂੰ ਤੁਸੀਂ ਦੇ ਭੈਣਾ ਮਾਵਾਂ ਦੀ ਨਜ਼ਰ ਨਹੀਂ ਲੱਗਦੀ ਹੁੰਦੀ ਪਰ ਉੱਠ ਮੈਂ ਵੀ ਬਵਾਂ ਅਮਨ ਦੇ ਲੱਗ ਗਏ ਕੀ ਗੱਲਾਂ ਕਰਨ ਡਈਆਂ ਸੀ ਤੁਸੀਂ ਪੁੱਤ ਮੰਮੀ ਆਪਾਂ ਦੀ ਫੋਟੋਆਂ ਖਿੱਚਣ ਡਈਆਂ ਸੀ ਅੱਛਾ ਆ ਜਾ ਤੇ ਇਹ ਵੀ ਖਿਚਾ ਲੈ ਫੋਟੋ ਆ ਹੋ ਕੇ ਪੁੱਤ ਚਲ ਹੁਣ ਮੇਰਾ ਮੂੰਹ ਮੱਥਾ ਜਿੱਦਾਂ ਦਾ ਹੈਗਾ ਉਹ ਤੇ ਉਦਾਂ ਦਾ ਹੀ ਆਉਣਾ ਵਾ ਪਰ ਮੈਨੂੰ ਚਾਹ ਬੜਾ ਵਾ ਤੇ ਮੇਰੀ ਤੇ ਅਮਨ ਦੀ ਫੋਟੋ ਵੀ ਖਿੱਚਦੇ ਫਿਰ ਤੂੰ ਖਿੱਚੋ ਦੀਦੀ ਮੈਂ ਸਟੇਟਸ ਪਾਉਣਾ ਠੀਕ ਹੈ ਕਿਹੜਾ ਸਟੇਟਸ ਪਾਉਣਾ ਪੁੱਤ ਮੈਂ ਇੰਸਟਾਗ੍ਰam ਤੇ ਸਟੇਟਸ ਪਾਉਣਾ ਕੀ ਲੈ ਕਿਹੜੇ ਗਾਣੇ ਤੇ ਬਣਾਓਗੇ ਰੀਲ ਤੁਸੀਂ ਭਾਬੀ ਜੀ ਮੇਰੀ ਸੱਸ ਸਹੇਲੀਆਂ ਵਰਗੀ ਨੇ ਮੈਂ ਉੱਜਾ ਕਰਦੀ ਨਹੀਂ ਕੋਈ ਹਾਂ ਸ਼ਾਬਾਸ਼ ਨਾ ਨੀ ਤੇ ਨੇ ਕਿੰਨਾ ਸੋਹਣਾ ਵੇਖ ਲਿਆ ਲਿਖਣਾ ਹੀ ਮੰਮੀ ਨੇ ਹੱਥ ਜ਼ਰੂਰ ਰੱਖਣਾ ਹੁੰਦਾ ਹੋਗੇ ਮੈਂ ਰੱਖਣਾ ਹੀ ਹੁੰਦਾ ਵਾ ਮੈਨੂੰ ਚਾਹ ਵਾ ਆਪਣੀ ਧੀ ਦਾ ਮੰਮੀ ਇੰਨਾ ਪਿਆਰ ਤੇ ਮੇਰੀ ਮੰਮੀ ਵੀ ਨਹੀਂ ਕਰਦੀ ਜਿੰਨਾ ਤੁਸੀਂ ਕਰਦੇ ਮੈਨੂੰ ਤੇ ਇਦਾਂ ਹੀ ਆ ਕਿ ਹੁਣ ਸਾਡੀ ਧੀ ਆ ਤੂੰ ਹੁਣ ਮੰਮੀ ਨੇ ਤਾਂ ਧੀ ਵਿਆਹਤੀ ਆ ਹੁਣ ਸਾਡੀ ਧੀ ਆ ਤੂੰ ਤੇ ਹੋਰ ਹੁਣ ਇਹ ਧੀ ਆਪਾਂ ਵਿਆਹਤੀਆਂ ਆ ਆਪਣੇ ਘਰ ਚਲ ਗਈਆਂ ਵਾ ਤੇ ਮੈਂ ਆਪਣੀ ਸੱਸ ਤੋਂ ਹੀ ਦੁਖੀ ਹੋ ਕੇ ਇੱਥੇ ਆਈ ਆ ਪਰੌਣਾ ਮੇਰਾ ਤੇ ਬਾਹਰ ਉੱਥੇ ਮੈਨੂੰ ਜੀਣ ਹੀ ਨਹੀਂ ਦਿੰਦੀ ਤਾਂ ਹੀ ਤੇ ਮੈਂ ਇੱਥੇ ਪੇਕੇ ਰਹਿਣ ਡਈ ਆ ਚਲ ਕੋਈ ਨਹੀਂ ਦੀਦੀ ਤੂੰ ਇੱਥੇ ਰਹਿਣੇ ਨਾਲ ਮੇਰਾ ਦਿਲ ਲੱਗਾ ਵਧੀਆ ਸਮਾਂ ਤੇ ਗਾਣਾ ਵੇਖ ਲੈ ਮਨਪ੍ਰੀਤ ਦੀ ਨੂੰ ਵੀ ਕਹਿੰਨੇ ਕਿ ਆ ਜਾਓ ਤੇ ਫਿਰ ਕਿਨਾਂ ਹੀ ਗੱਲਾਂ ਬਾਤਾਂ ਕਰਾਂਗੇ ਉਹੀ ਮੈਂ ਵੀ ਗੱਲ ਕਰਨ ਲੱਗੀ ਆ ਮੈਂ ਤੁਹਾਨੂੰ ਦੇਖਣ ਡਈ ਉੱਥੇ ਬੈਠੇ ਆ ਤੇ ਮੈਂ ਨਹੀਂ ਮੇਰੀ ਧੀ ਵਿਚਾਰੀ ਇਕੱਲੀ ਵੇਂਦੀ ਹੋਣੀ ਆ ਉੱਥੇ ਭਾਵੇਂ ਫੋਨ ਡੀਕਦੀ ਹੋਵੇ ਅੱਜ ਸਵੇਰ ਦਾ ਫੋਨ ਨਹੀਂ ਮੈਨੂੰ ਲੱਗਦਾ ਆਇਆ ਮਨਪ੍ਰੀਤ ਦਾ ਮੈਨੂੰ ਤਾਂ ਨਹੀਂ ਆਇਆ ਤੁਹਾਨੂੰ ਆਇਆ ਵਾ ਨਹੀਂ ਮੈਨੂੰ ਆਇਆ ਸੀ ਮੰਮੀ ਇੱਕ ਵਾਰੀ ਕੀ ਕਹਿੰਦੀ ਹਜੇ ਤੇ ਉਹਨੇ ਕੁਝ ਨਹੀਂ ਦੱਸਿਆ ਸਰਪ੍ਰਾਈਜ਼ ਆ ਹੁਣ ਪਤਾ ਨਹੀਂ ਕੀ ਸਰਪ੍ਰਾਈਜ਼ ਸੀ ਉਹ ਤੇ ਤੂੰ ਫੋਨ ਕਰਕੇ ਕਿਹਾ ਪੁੱਛ ਲੈਣੀ ਦੀਦੀ ਨੂੰ ਵੀ ਆਉਣਾ ਕਿ ਨਹੀਂ ਆਜੂ ਨਹੀਂ ਤੇ ਮੈਂ ਪੁੱਛ ਲਓ ਉਦਾਂ ਮੈਂ ਇੱਕ ਗੱਲ ਕਹਿਣ ਲੱਗੀ ਕਿ ਭਾਬੀ ਜੀ ਤੁਸੀਂ ਬਹੁਤ ਕਰਮਾਂ ਵਾਲੇ ਜਿਹੜੀ ਤੁਹਾਨੂੰ ਇਦਾਂ ਦੀ ਸੱਸ ਮਿਲੀ ਤੇ ਹੋਰ ਕੀ ਆ ਦੀਦੀ ਇਕੱਲੀ ਸੱਸ ਨਹੀਂ ਨਨਾਣਾ ਵੀ ਨਹੀਂ ਸਾਰਾ ਕੁਝ ਮਿਲਿਆ ਪੁੱਤ ਸਭ ਕੁਝ ਮਿਲਿਆ ਬਹੁਤ ਵਧੀਆ ਮਿਲਿਆ ਸਭ ਕੁਝ ਤੇ ਬਾਕੀ ਇਹ ਤੂੰ ਫੋਨ ਲਾ ਉਹਨੂੰ ਕਿਹੜੀ ਦੂਰ ਵਾ ਉਹਨੇ 10 ਮਿੰਟਾਂ ਦੇ ਵਿੱਚ ਆ ਜਾਣਾ ਵਾ ਕੋਈ ਨਹੀਂ ਮੰਮੀ ਮੈਂ ਕਰ ਦਿੰਦੀ ਫੋਨ ਉਹਨੇ ਕਿਹਾ ਮੰਮੀ ਨਹੀਂ ਕਹਿਣ ਡਈ ਆ
ਨਹੀਂ ਤੇ ਭਾਬੀ ਜੀ ਤੁਸੀਂ ਕਰੋ ਹੁਣ ਤੁਹਾਡੇ ਕਹਿਣ ਤੇ ਮਨਪ੍ਰੀਤ ਦੀਦੀ ਨੇ ਝੱਟ ਹੀ ਆ ਜਾਣਾ ਆਹੋ ਚੱਲ ਕੋਈ ਨੀ ਮੈਂ ਕਰ ਲੈਣੀ ਕਿਹੜੀ ਗੱਲ ਚੱਲ ਕਰ ਲਓ ਤੁਸੀਂ ਫੋਨ ਫਿਰ ਆਪਣੇ ਤੌਰ ਤੇ ਗੱਲ ਕਰਕੇ ਨਾ ਤੋ ਤਾਂ ਮੇਰਾ ਵਿੱਚ ਕਹਿ ਰਹੀ ਆ ਕਿ ਮੰਮੀ ਵੀ ਕਹਿਣ ਡਏ ਆ ਕੋਈ ਨੀ ਮੰਮੀ ਮੈਂ ਕਹਿ ਦਿੰਦੀ ਹਾਂ ਹਾਂ ਕਹਿ ਕੇ ਤੇ ਗੱਲ ਕਰ ਲੈ ਹਾਂਜੀ ਹਾਂਜੀ ਕੋਈ ਨੀ ਮੈਂ ਕਰ ਲੈਣੀ ਸ਼ੁਕਰ ਆ ਮਾਲਕਾ ਤੇਰੀ ਘੜੀ ਦਾ ਕਿਤੇ ਕਿੱਡੇ ਸੋਹਣੇ ਲੱਗਣ ਡੇ ਸੁੱਤੇ ਨਜ਼ਰ ਨਾ ਲੱਗ ਜੇ ਕਿਤੇ ਭੈਣ ਭਰਾਵਾਂ ਨੂੰ ਸੌਂ ਜਾ ਪੁੱਤ ਸੌਂ ਜਾ ਚਾੜਨਾ ਉੱਥੋਂ ਤੂੰ ਕਹਿੰਦੀ ਚੱਲ ਉੱਥੋਂ ਹੋ ਗਿਆ ਆਜੋ ਹੁਣ ਤੇਰੇ ਨਾਲ ਮੈਂ ਇੱਥੇ ਆਇਆ ਵਾਂ ਹੁਣ ਤੂੰ ਰਹਿਣ ਦੀ ਗੱਲ ਕਰਨ ਲੱਗ ਪਈ ਨਾ ਮੇਰੇ ਕੱਪੜੇ ਨਾ ਮੈਂ ਪੱਗ ਬੰਨੀ ਨਾ ਬੂਟ ਪਾਏ ਉਹਨੇ ਨਾ ਪ੍ਰਾਹੁਣਾ ਲੰਘੀ ਆ ਨਹੀਂ ਕਹਿੰਦੇ ਅਗਲਿਆਂ ਨੂੰ ਗੱਡੀ ਨੀ ਦੇਖਦੀ ਜੇ ਗੱਡੀ ਲੈ ਸਕਦੇ ਆ ਤੇ ਕੱਪੜੇ ਨੀ ਲੈ ਸਕਦੇ ਭਲਾ ਆਪ ਤੂੰ ਲਿਸਕੀ ਪੁਸਕੀ ਆ ਤੇ ਮੇਰਾ ਹਾਲ ਵੇਖੀ ਲਾਕੀ ਬਣਿਆ ਤੇ ਜਦੋਂ ਮੈਂ ਤੁਹਾਨੂੰ ਕਿਹਾ ਸੀਗਾ ਤੁਹਾਨੂੰ ਪਹਿਲਾਂ ਹੀ ਪਤਾ ਸੀਗਾ ਆਪੇ ਤੁਸੀਂ ਕਹਿੰਦੇ ਇੰਨੇ ਬੱਸ ਤੇ ਜਾਂਦੇ ਨਹੀਂ ਚੰਗੇ ਲੱਗਦੇ ਸੱਤੀ ਲੋਕੀ ਚੂੰਡੀਆਂ ਵੱਢਦੇ ਫਿਰ ਚੂੰਡੀਆਂ ਤਾਂ ਵੱਢਦੇ ਨਾ ਪਰ ਮੇਰਾ ਹਾਲ ਤੇ ਵੇਖਦਾ ਕੀ ਆ ਮੈਂ ਕੰਮ ਕਰਦਾ ਉਦਾਂ ਹੀ ਆ ਗਿਆ ਤੈਨੂੰ ਚਾੜ ਦਵਾ ਸੀ ਚੱਲ ਕੁਛ ਨੀ ਹੁੰਦਾ ਤੁਸੀਂ ਇੱਥੋਂ ਚਾਹ ਪੀਓ ਤੇ ਚੱਲਦੇ ਬਣਿਓ ਜਾ ਕੇ ਮੰਮੀ ਨੂੰ ਤੁਸੀਂ ਪਤਾ ਕੀ ਕਹਿ ਦਿਓ ਵੀ ਉਹ ਜ਼ੋਰ ਹੀ ਬੜਾ ਲਾਉਣ ਡੇ ਸੀਗੇ ਤੇ ਮੈਂ ਆ ਗਿਆ ਤੇ ਫਿਰ ਉਹਨੂੰ ਛੱਡ ਆਇਆ ਮੈਂ ਯਾਰ ਘਰਦਿਆਂ ਦੀ ਗੱਲ ਹੋਰ ਵਾ ਕੋਈ ਪ੍ਰਾਹੁਣਾ ਹੀ ਆ ਜਾਂਦਾ ਵਾ ਤੇ ਹੁਣ ਮੈਂ ਕੀ ਕਰਦੀ ਹੁਣ ਸਾਰੀ ਰਾਤ ਤੇ ਕੁੜੀ ਦੀ ਯਾਦ ਆਉਂਦੀ ਰਹੀ ਤੁਹਾਨੂੰ ਤੇ ਹੁਣ ਉਹ ਕਹਿੰਦੇ ਵੀ ਕੁੜੀ ਲਿਆਉਣੀ ਆ ਤੇ ਹੁਣ ਦੋ ਦਿਨ ਮੈਂ ਰਹਿ ਕੇ ਤੇ ਜਿੱਦਣ ਉਹਦੀਆਂ ਛੁੱਟੀਆਂ ਖਤਮ ਹੋਣੀਆਂ ਵਾ ਐਤਵਾਰ ਨੂੰ ਆਪਾਂ ਆ ਜਾਣਾ ਮੈਂ ਤੇ ਸੋਮਵਾਰ ਨੂੰ ਸਕੂਲੇ ਘੱਲ ਦੇਣੀ ਆ ਲੈ ਵੀ ਜਨਾਨੀ ਦੇ ਚਿਲਤਰ ਮਾਣੀ ਹੈ ਨਹੀਂ ਗਾ ਬਸ ਬੰਦਾ ਪਸਾਉਣਾ ਹੀ ਆਉਂਦਾ ਤੁਹਾਨੂੰ ਚਲੋ ਗਾ ਜੇ ਕਿਤੇ ਮਾੜਾ ਮੋਟਾ ਕਰ ਹੀ ਲਿਆ ਵਾ ਅੱਗੇ ਮੰਮੀ ਨੇ ਬੂਥਾ ਵੱਟਿਆ ਉੱਥੇ ਘਰੋਂ ਤੁਰਨ ਲੱਗਿਆ ਹੁਣ ਤੁਸੀਂ ਬੋਲੀ ਜਾਓ ਤੇ ਬੋਲਣਾ ਨਹੀਂ ਯਾਰ ਕੀ ਉਹ ਚੰਗੀ ਕਿ ਨਹੀਂ ਸੁੱਖ ਫਿਰ ਆ ਕੇ ਬੈਠੀ ਆ ਤੇ ਵਧੀਆ ਨਾ ਆਪਣੀ ਮਰਜ਼ੀ ਦੇ ਨਾਲ ਉਹਦਾ ਬੰਦਾ ਵੀ ਸਹਿਮਤ ਵਾ ਮੈਂ ਤੇ ਕਹਿੰਨੀ ਤੁਸੀਂ ਵੀ ਪੇਪਰ ਪੂਪਰ ਭਰੋ ਤੇ ਬਾਹਰ ਜਾਓਗਾ ਅੱਛਾ ਕੱਲ ਦੇ ਮੈਨੂੰ ਬਾਹਰ ਤੇ ਤੂੰ ਰਹਿ ਪੇਕੇ ਨਾ ਘਰ ਆਪਣਾ ਘਰ ਚੰਗਾ ਹੁੰਦਾ ਵਾ ਆਪਣਾ ਘਰ ਹੀ ਕੰਮ ਆਉਣਾ ਵਾ ਇਹ ਵੀ ਆਪਣਾ ਹੀ ਆ ਚਲੋ ਇਹ ਤੇਰੀ ਭਰਜਾਈ ਦਾ ਘਰ ਵਾ ਤੇਰਾ ਨਹੀਂ ਆ ਭਰਜਾਈ ਕਹਿੰਦੀ ਸਾਡਾ ਸਾਰਿਆਂ ਦਾ ਇਕੱਠਾ ਹੀ ਆ ਅੱਛਾ ਆਪਣਾ ਘਰ ਸਵਾਰੇਗੀ ਨਾ ਫੇਰ ਫਾਇਦਾ ਵਾ ਮੈਨੂੰ ਤੇ ਕਿਤੇ ਸਕੂਨ ਮਿਲ ਜਾਂਦਾ ਆਪਣੇ ਦੇਖੇ ਘਰ ਆ ਕੇ ਅੱਜ ਜੇ ਲਵਾਤੇ ਆ ਵੱਡੇ ਪਾ ਲਏ ਆ ਫਿਰ ਇਹਦਾ ਤੋਰਾ ਜਿਆਦਾ ਹੁੰਦਾ ਫਿਰ ਉਹ ਨਿੱਕੇ ਲਵਾਤੇ ਆ ਫਿਰ ਤੇ ਚਲੋ ਜਾਓ ਪਾਣੀ ਪੂਣੀ ਪੀਓ ਮੇਰਾ ਪੁੱਤ ਅੰਦਰ ਜਾਓ ਤੇ ਮਨਜੋਤ ਤੂੰ ਮੇਰੇ ਨਾਲ ਜਾਏਗਾ ਜਰਾ ਕ 10 ਮਿੰਟ ਚਲ ਜਾਣਾ ਆ ਮੈਂ ਤਾਰਾ ਜੀ ਆ ਲੈ ਆਈਏ ਉੱਥੋਂ ਫਿਰ ਪਾ ਕੇ ਚਲੋ ਫਿਰ ਆ ਗਏ ਪਾਣੀ ਪੀਣੀ ਹਾਂ ਕਰਾਓ ਕਰਾਓ ਡੈਡੀ ਨਾਲ ਕੰਮ ਡੈਡੀ ਵੀ ਕਹਿੰਦੇ ਪੁੱਤ ਵਾ ਇਹਦੇ ਪੁੱਤ ਆ ਗਏ ਪੁੱਤ ਇਹ ਆ ਵੀ ਧੀਆਂ ਦੇ ਕੇ ਪੁੱਤ ਬਣਾਈਦੇ ਆ ਚਲੋ ਫਿਰ ਮਾਰ ਜਦੋਂ ਮੁੰਡਾ ਬਾਹਰ ਵਾ ਤੇ ਫਿਰ ਜਵਾਈ ਨੇ ਕੰਮ ਕਰਨਾ ਵਾ ਇਦਾਂ ਇਦਾਂ ਹੀ ਆ ਕੋਈ ਨਹੀਂ ਫਿਰ ਕੀ ਆ ਜਾ ਡੈਡ ਜੀ ਵੀ ਤੁਸੀਂ ਵੀ ਚਲ ਜਾਓ ਬਾਹਰ ਹਾਂ ਤੇ ਜਾਂਦੇ ਨਹੀਂ ਤੇ ਚਲ ਜਾ ਕੋਈ ਨਹੀਂ ਫਿਰ ਕੀ ਆ ਇੰਨੀ ਪੈਲੀ ਕਿੰਨੀ ਸਾਂਭਣੀ ਆ ਚੱਲ ਪੈਲੀਆਂ ਦੇ ਠੇਕੇ ਤੇ ਵੀ ਚਲ ਜਾਂਦੀਆਂ ਹਾਂ ਠੀਕ ਆ ਚੱਲ ਪੁੱਤ ਬਾਹਰ ਵੀ ਕੀ ਆ ਉੱਥੇ 18-18 20-20 ਘੰਟੇ ਕੰਮ ਕਰਨਾ ਪੈਂਦਾ ਇੱਥੇ ਆਪਣੀ ਪੈਲੀ ਜਿਹੜੀ ਆ ਰਾਬਾ ਅਮਰ ਕੋ ਚੱਲ ਕੋਈ ਨਹੀਂ ਜਾ ਪੀ ਪਾਣੀ ਪੂਣੀ ਚੰਗਾ ਆ ਗਏ ਅਸੀਂ ਮੰਮੀ ਮੈਨੂੰ ਤੇ ਨਾ ਮਨਪ੍ਰੀਤ ਦੀਦੀ ਦਾ ਸੂਟ ਇੰਨਾ ਸੋਹਣਾ ਲੱਗਦਾ ਬੜੀ ਵਾਰੀ ਮੈਂ ਕਹਿਣ ਕਹਿਣ ਕਰਦੀ ਰਹੀ ਵੀ ਆਪਣੇ ਕੋਲ ਸੂਟ ਮੰਗ ਹੀ ਲਵਾਂ ਮੈਂ
ਕੋਈ ਨਹੀਂ ਪੁੱਤ ਤੂੰ ਵੀ ਏਦਾਂ ਦਾ ਹੋਰ ਲਈ ਆ ਗਈ ਸੂਟ ਦੀ ਮਾਰ ਕਰ ਹਾਈ ਨਹੀਂ ਇਹਦੀ ਸੂਟ ਸੈਲ ਆ ਗਈ ਕਿਤੇ ਮਿੰਦੇ ਚਾਹ ਹੀ ਚੜ ਗਿਆ ਭੈਣਾਂ ਨੂੰ ਵੇਖ ਕੇ ਨਹੀਂ ਮਿੰਦੇ ਠੰਡ ਹੀ ਪੈ ਜਾਂਦੀ ਮੰਮੀ ਇਹਨੂੰ ਜੇ ਪੁੱਤ ਮੇਰੀ ਗੱਲ ਸੁਣ ਮੈਂ ਆਖਣੀ ਮੈਨੂੰ ਮਨ ਤੋਂ ਇਹਦੀ ਆਵਾਜ਼ ਲੱਗਣ ਡਈ ਆ ਹੈ ਕਿੱਥੋਂ ਮੈਂ ਗੱਲ ਦਾ ਲੱਗਣ ਡਿਆ ਹੁੰਦਾ ਤੇ ਤੈਨੂੰ ਮੈਂ ਗੱਲ ਇਹਦੇ ਵੀ ਸੁਣ ਨਹੀਂ ਗੱਲ ਕੰਨ ਚ ਮੈਨੂੰ ਲੱਗਣ ਡਈ ਸੀ ਆਵਾਜ਼ ਮੈਂ ਇਹਨਾਂ ਨੂੰ ਹੁਣੇ ਕਹਿਣ ਡਈ ਜਰਾ ਕੀ ਹੋਈ ਮੈਂ ਫੋਨ ਕਰੋ ਫੋਨ ਕੀਤਾ ਤੈਨੂੰ ਇਹਨਾਂ ਨੇ ਮੈਨੂੰ ਕਰਨ ਦੀ ਨਹੀਂ ਅਮਨ ਫੋਨ ਹਾਂ ਜੀ ਦੀਦੀ ਮੈਨੂੰ ਅੱਗੋਂ ਮੈਨੂੰ ਫੋਨ ਕਰ ਦਿੰਦੇ ਤੇ ਮੈਂ ਲੈ ਆਉਣਾ ਹੁੰਦਾ ਸੀ ਕੱਲੀ ਆਈ ਹੇਅਰ ਬਸ ਤੇ ਹੀ ਆਈ ਅੱਜ ਕਿੱਥੋਂ ਹਾਂ ਤੰਤਰ ਮੰਤਰ ਚਲਾ ਕੇ ਗੱਡੀ ਤੇ ਹੀ ਆਈ ਹਾਂ ਇਹ ਨਹੀਂ ਚੰਗਾ ਹੋਇਆ ਪਤ ਗੱਡੀ ਤੇ ਆਇਆ ਸ਼ੁਕਰ ਪਰ ਆ ਗਿਆ ਬਸ ਦੀਦੀ ਮੈਨੂੰ ਡਰ ਤੇ ਜਾ ਕੇ ਜਾ ਸੇ ਪਾਣੀ ਜੀ ਲੈਣਾ ਕਹਿੰਦਾ ਸੋਚਣੀ ਦੀ ਗੱਲ ਕਰਦੀ ਆ ਜੀ ਮੈਂ ਆਖਣੀ ਮੈਨੂੰ ਦੇ ਦੇ ਤੇ ਮੈਂ ਤੂੰ ਹੋਰ ਬਣਾ ਲਈ ਸੂਟ ਉਹਦਾ ਰਹਿਣ ਦੇ ਕੋਈ ਨਹੀਂ ਮਨਪ੍ਰੀਤ ਦਾ ਤੇ ਕਿੱਥੇ ਆ ਮਨਜੋਤ ਸੱਚ ਮਨਜੋਤ ਤੇ ਮੰਮੀ ਡੈਡੀ ਲੈ ਗਏ ਆ ਆਇਆ ਨਹੀਂ ਹੋਣਾ ਫਿਰ ਝੂਠ ਬੋਲਦੀ ਆ ਲੈ ਆਇਆ ਇਹ ਜੋ ਹਾਂ ਕਿੱਥੇ ਲੈ ਗਿਆ ਗੱਡੀ ਤੇ ਡੈਡੀ ਕਹਿਣ ਦੇ ਪਤਾ ਨਹੀਂ ਕਿਤੇ ਜਾਣਾ ਵਾ ਟਰੈਕਟਰ ਟਰੂਟਰ ਦਾ ਕੋਈ ਸਮਾਨ ਸਮੂਨ ਕੇ ਪਤਾ ਨਹੀਂ ਕੀ ਬਾਹਰ ਟਰੈਕਟਰ ਟਰੂਟਰ ਵਿਖਾ ਕੇ ਤੇ ਉੱਥੋਂ ਚੱਲ ਹਾਏ ਤੇ ਮੁੰਡੇ ਨੂੰ ਪਾਣੀ ਧਾਣੀ ਕੋਈ ਚਾਹ ਕੋਈ ਕੁਝ ਤੇ ਅਗਲਾ ਕੀ ਆਖੂ ਜਵਾਈ ਭਾਈ ਫਿਰ ਵੀ ਮੈਨੂੰ ਉੱਥੋਂ ਬਾਹਰ ਹੀ ਮੋੜ ਕੇ ਲੈ ਗਿਆ ਫਿਰ ਡੈਡੀ ਮੇਰਾ ਲੈ ਮੰਮੀ ਅਜੇ ਮੈਂ ਇੱਥੇ ਪਹੁੰਚੀ ਆ ਤੇ ਕੁੜਮਣੀ ਤੇਰੀ ਨੂੰ ਨਾ ਮਗਰ ਪੂਛ ਨੂੰ ਅੱਗ ਲੱਗ ਜਾਂਦੀ ਆ ਮੇਰਾ ਮੁੰਡਾ ਨਹੀਂ ਹਜੇ ਤੱਕ ਘਰ ਵਾਪਸ ਆਇਆ ਉਹਨਾਂ ਨੂੰ ਨਹੀਂ ਨਾ ਦੱਸਿਆ ਮੈਂ ਹਾਲੋ ਵੀ ਨਹੀਂ ਆਣੀ ਜਾਂਦਾ ਇਦਾਂ ਨਹੀਂ ਆਖੀ ਜਾਂਦਾ ਸੱਸ ਵਾ ਫੇਰ ਵੀ ਚੱਲ ਕੋਈ ਨਹੀਂ ਚੁੱਕ ਕੇ ਦੱਸ ਦੇ ਚੱਲ ਕੋਈ ਨਹੀਂ ਦੱਸ ਨਾ ਚੁੱਕ ਲਾ ਕੇ ਫੋਨ ਆ ਫੋਨ ਧੋਣ ਆਉਣ ਡਿਆ ਘੱਟ ਹੋ ਗਿਆ ਹੁਣ ਰੱਖ ਦੇ ਭਾਬੀ ਕਿੱਥੇ ਚੱਲ ਗਈ ਆ ਭਾਬੀ ਤੇ ਇੱਥੇ ਹੀ ਆ ਭਾਂਡੇ ਚੁੱਕ ਲਿਆ ਕਰੋ ਜੇ ਹੁਣ ਮਨਜੋਤ ਆ ਜਾਂਦੇ ਤੇ ਉਹਨੇ ਕਹਿਣਾ ਕਿ ਮੇਰੇ ਤੋਂ ਭਾਂਡੇ ਵੀ ਨਾ ਚੁੱਕੇ ਆਹੋ ਬਹੁਤ ਗੱਲਾਂ ਗੱਲਾਂ ਚ ਹੱਸਦੀਆਂ ਹੱਸਦੀਆਂ ਇਦਾਂ ਹੀ ਉੱਠ ਲੋ ਕੇ ਮੈਂ ਇਹਨਾਂ ਨੂੰ ਕਹਿਤਾ ਕਿ ਮਨਪ੍ਰੀਤ ਨੂੰ ਫੋਨ ਲਾ ਫਿਰ ਉਹ ਵੀ ਆ ਜੇ ਇਹ ਨਹੀਂ ਗੱਲ ਕਰਕੇ ਮੈਂ ਬਾਹਰ ਚਲ ਗਈ ਤੇ ਇਹ ਫੋਟੋ ਖਿੱਚਣ ਦੇ ਗਿਆ ਮੈਨੂੰ ਲੱਗਦਾ ਇਦਾਂ ਹੀ ਇਹ ਨਿਕਲਾਈਆਂ ਹੋਈਆਂ ਬਾਹਰ ਹੋਰ ਭਾਬੀ ਕਿੱਦਾਂ ਸਾਰੇ ਪਿੰਡ ਠੀਕ ਠਾਕ ਆ ਹਾਂਜੀ ਹਾਂਜੀ ਦੀਦੀ ਠੀਕ ਆ ਸਾਰੇ ਤੁਸੀਂ ਦੱਸੋ ਉਧਰ ਮਾਸੀ ਜੀ ਕਿਦਾਂ ਹਾਂ ਸਾਰੇ ਠੀਕ ਠਾਕ ਆ ਅੱਛਾ ਅੱਛਾ ਹਾਂ ਮੇਰਾ ਫੋਨ ਇੱਥੇ ਪਿਆ ਆ ਉਹਦਾ ਹਾਏ ਸੰਮੀ ਤੇ ਤੰਗ ਤੇ ਨਹੀਂ ਕਰਦੀ ਫਿਰ ਨਹੀਂ ਨਹੀਂ ਹੂੰ ਖੇਡਦੇ ਰਹਿੰਦੇ ਦੋਨੋਂ ਜਣੇ ਤੰਗ ਕੀ ਕਰਨਾ ਹੈ ਕਦੋਂ ਕੁ ਜੀ ਸੁੱਤੀ ਆ ਆ ਪਤਾ ਨਹੀਂ ਦੀਦੀ ਆ ਸੁੱਤੇ ਹੀ ਆ ਉਹਨੇ ਤੇ ਦੋਵੇਂ ਜਣੇ ਹੈ ਮੰਮੀ ਦੀਆਂ ਚਾਰ ਮਿਸ ਕਾਲ ਕਿਉਂ ਸਾਇਲੈਂਟ ਲਾਇਆ ਹੈ ਪਤਾ ਨਹੀਂ ਇੱਥੇ ਪਿਆ ਸੀ ਮੈਂ ਆਈ ਦੀਦੀ ਵੇ ਅੱਛਾ ਦੇਖਾ ਫੋਨ ਲੈ ਚਾਰ ਮਿਸ ਕਾਲ ਨਾ ਹੋ ਗਈਆਂ ਤੇ ਪਤਾ ਹੀ ਨਹੀਂ ਲੱਗਾ ਲੈ ਮੈਂ ਅਮਨ ਨੂੰ ਇੱਥੇ ਬਿਠਾ ਕੇ ਗਈ ਉਹ ਵੀ ਚਲ ਗਈ ਉੱਠ ਕੇ ਬਟ ਉਹਦੀ ਤੇ ਮੰਮੀ ਦੀਆਂ ਚਾਰ ਮਿਸ ਕਾਲਾਂ ਹੋਈਆਂ ਵਾ ਤੁਹਾਨੂੰ ਪਤਾ ਹੀ ਨਹੀਂ ਆ ਫੋਨ ਦਾ ਚਾਰ ਮਿਸ ਕਾਲਾਂ ਹਾਂ ਉਹ ਆਇਆ ਨਹੀਂ ਕਿਤੇ ਘੜੀ ਨਹੀਂ ਹੋਈ ਫੋਨ ਆਏ ਨੂੰ ਜਦੋਂ ਬੈਠੀਆਂ ਉਦੋਂ ਘੜੀ ਕਿ ਪਹਿਲਾਂ ਫੋਨ ਆਇਆ ਕਿਤੇ ਘੰਟਾ ਫੋਨ ਤੇ ਲੱਗੀ ਰਹੀ ਆ ਮੰਮੀ ਨੇ ਆਹੋ ਲੈ ਦੱਸ ਹੁਣ ਫੇਰ ਘੜੀ ਘੜੀ ਕਿਹੜੀਆਂ ਗੱਲਾਂ ਕੀ ਪਤਾ ਮੈਨੂੰ ਕੀ ਗੱਲਾਂ ਕਰਦੀਆਂ ਹੋਣਗੀਆਂ ਉਹੀ ਕਿ ਮੇਰੀ ਨਨਾਣ ਵਾਂਗੂ ਬਸ ਲੈ ਵੀ ਜਦੋਂ ਵੇਖ ਲੋ ਉਹਦਾ ਫੋਨ ਜਦੋਂ ਵੇਖ ਲੋ ਉਹਦਾ ਹੀ ਫੋਨ ਆਹੋ ਤੇ ਐਡਾ ਜੇ ਵਾਰ ਵਾਰ ਉਹਦੀ ਮੰਮੀ ਦਾ ਫੋਨ ਆਈ ਗਿਆ ਹੁਣ ਤੁਸੀਂ ਜਿੱਦਾਂ ਆਈਆਂ ਵਾ ਘਰ ਕੋਈ ਕੰਮ ਕਰਨਾ ਕੋਈ ਕੁਛ ਤੇ ਫਿਰ ਤੇ ਆਪਣੀ ਮਾਂ ਨਾਲ ਗੱਲਾਂ ਕਰੀ ਜਾਊਗੀ ਫਿਰ ਕੰਮ ਕਿਹੜੇ ਵੇਲੇ ਕਰੂਗੀ ਚਲ ਕੋਈ ਨਹੀਂ ਮੰਮੀ ਹੋ ਹੀ ਜਾਣਾ ਕੰਮ ਕਰ ਕਿਹੜਾ ਇਹਦੇ ਸਿਰ ਤੇ ਆਇਆ ਵਾ ਨਾਲੇ ਅਜੇ ਕਿਹੜਾ ਪਹਿਲਾਂ ਵੀ ਤੇ ਕਰਦੇ ਰਹੇ ਆ ਆਪਾਂ ਕੰਮ ਕਰ ਆਇਆ ਕਰਦੇ ਤੇ ਰਹੇ ਤੇ ਪਰ ਫਿਰ ਇਦਾਂ ਤੇ ਨਹੀਂ ਉਹ ਕੁਛ ਲੱਗਦੀ ਮੈਨੂੰ ਗੱਲ ਚੰਗੀ ਹੈ ਚਲ ਅੱਛਾ ਉਦਾਂ ਤੇ ਇਹੀ ਉਹ ਵੀ ਚਾਹ ਬੜਾ ਕਰਦੀ ਆ ਹਾਂ ਤੇ ਬਾਕੀ ਇਹ ਫੋਨ ਜਾਂ ਹੋ ਸਕਦਾ ਵੀ ਜਿੱਦਾਂ ਨਵੀਂ ਨਵੀਂ ਆਈ ਆ ਵੀ ਨਾ ਕਿ ਵੇਲੇ ਜੀ ਲੱਗਦਾ ਹੋ ਜਾਂ ਪਤਾ ਨਹੀਂ ਰੱਬ ਜਾਣਦਾ ਉਦਾਂ ਤੇ ਕਹਿਣ ਡਈ ਵੀ ਮੈਨੂੰ ਘਰ ਹੀ ਆਪਣਾ ਭੁੱਲ ਗਿਆ ਪੇਕਿਆਂ ਦਾ ਇੱਥੇ ਆਣ ਕੇ ਨਹੀਂ ਮੰਮੀ ਇਹਦੀ ਤੇ ਆ ਕੇ ਉਦੋਂ ਦੀ ਰੰਗਤ ਹੀ ਬਦਲ ਗਈ ਹੈ ਨਾ ਸਰੀਰ ਵੀ ਚੰਗਾ ਹੋ ਗਿਆ ਨਾ ਅੱਗੇ ਨਾਲੋਂ ਜਿੱਦਾਂ
ਮਹੀਨੇ ਦੇ ਵਿੱਚ ਹੀ ਐ ਕਿਤੇ ਆਹੋ ਜਿੱਦਾਂ ਉਹਨੂੰ ਲੱਗਾ ਹੀ ਨਹੀਂ ਐ ਨਹੀਂ ਤੇ ਕੁੜੀਆਂ ਲਿਸੀਆਂ ਹੋ ਜਾਂਦੀਆਂ ਵਾ ਨਹੀਂ ਉਹਦਾ ਚਰਜੀ ਦਾ ਜਦੋਂ ਫੋਨ ਆਉਂਦਾ ਬੜੀ ਖੁਸ਼ ਵਾ ਬੜੀਆਂ ਖੁਸ਼ ਹੋ ਕੇ ਗੱਲਾਂ ਕਰਦੀ ਆ ਵੀ ਮੈਂ ਵਧੀਆ ਵਾ ਇੱਥੇ ਉਹ ਸ਼ੇਰਾ ਛੇੜਦਾ ਹੋਣਾ ਨਾ ਓਦਾਂ ਹੀ ਤੈਨੂੰ ਕੋਈ ਕੁਛ ਕਹਿੰਦਾ ਨਹੀਂ ਆ ਕਹਿੰਦੇ ਨਹੀਂ ਕੁਛ ਨੀ ਮੈਨੂੰ ਕੋਈ ਵੀ ਕਹਿੰਦਾ ਮੈਨੂੰ ਜੇ ਮਾਂ ਵਰਗੀ ਮਾਂ ਮਿਲ ਗਈ ਆ ਭੈਣਾਂ ਦੀ ਮੈਨੂੰ ਰੀਝ ਹੀ ਤੇ ਭੈਣਾਂ ਨਾਲ ਭੈਣਾਂ ਨਾਲੋਂ ਰੀਝ ਨਾਲੋਂ ਵੱਧ ਭੈਣਾਂ ਮਿਲ ਗਈਆਂ ਏਦਾਂ ਨਹੀਂ ਫੋਨ ਤੇ ਦੱਸਣਾ ਤੇ ਸੁਪਨੇ ਜਿਦਾ ਤੇ ਨਹੀਂ ਕੀਤੀਆਂ ਇਹਨਾਂ ਨੇ ਮੇਰੇ ਵਾਂਗੂ ਜਿਦਾ ਕਰਦੀ ਆ ਅਜੇ ਤੱਕ ਤੇ ਠੀਕ ਠਾਕ ਹੀ ਆ ਕੰਮ ਅਜੇ ਅਜੇ ਸੁੱਖ ਨਾਲ ਕਿਹੜਾ ਟਾਈਮ ਹੋਇਆ ਵਾ ਸੁੱਖ ਵੀ ਆਪਣੇ ਰੰਗ ਜੇ ਵਿਖਾ ਲੂਗੀ ਖਰਿਆ ਪਤਾ ਹੀ ਹੁੰਦਾ ਆਪਣੇ ਦੀਆਂ ਪੁੱਤਾਂ ਦਾ ਕਿਹੜਾ ਅਥਰਾ ਜਿਹਾ ਹੁੰਦਾ ਵਾ ਕਿਹੜਾ ਜਰਾ ਕੀ ਗੱਲ ਜਰਨ ਵਾਲਾ ਹੁੰਦਾ ਵਾ ਅਜੇ ਬਾਬੇ ਦੀ ਕਿਰਪਾ ਹੀ ਆ ਮੈਂ ਹੱਥ ਜੋੜਦੀ ਮਹਾਰਾਜ ਕਿਰਪਾ ਹੀ ਰਵੇ ਸੱਚੇ ਪਾਤਸ਼ਾਹ ਚੱਲ ਮਿਲਦੀ ਆ ਮੈਂ ਚਾਹ ਪੁੱਤ ਸੁੱਖ ਮੈਂ ਵੀ ਮਿਲਣੀ ਆ।